ਕਿਹਾ ਗਿਰ ਪਿਆ ਰਿਹਾ ਜਿਵੇਂ ਭਰਾ ਉਹ ਆਪਣੇ ਨੂੰ ਕਹਿੰਦੇ ਘਰ ਬਾਣੀ ਤੇਰਾ ਹੋਰੇ ਜ਼ਮੀਨ ਜੇ ਉਹ ਜੜਦਾ ਸਾਹ ਭਜਾ ਰਿਹਾ ਮੇਰਾ ਵਿਆਹ ਕਰੋ ਮੇਰਾ ਵਿਆਹ ਕਰੋ ਉਹ ਸੰਗੀਆਂ ਨੇ ਆਹੋ ਵੇਲਾ ਆ ਗਿਆ ਖੇਰਾ ਇੱਕ ਮਾਈ ਕਰਵਾਈ ਇੱਕ ਜਨਾਨੀ ਜੀ ਬੜੀ ਸ਼ਰੀਫ ਕਿਸੇ ਮਲੇਮ ਸੀ ਤੇ ਫਲਾਣੇ ਟਾਈਮ ਤੋਂ ਇਸ ਘਰੋਂ ਬਿਲਕੁਲ ਉਹ ਪਰੇ ਪੈਂਦੀ ਰਿਸ਼ਤੇਦਾਰਾਂ ਦੇ ਅਸੀਂ ਵੀ ਕੋਈ ਚੈਂਬਰ ਚਲਾਉਣੇ ਆ ਤੇਰਾ ਤੇਰੀ ਗੱਲ ਤਾਂ ਹੀ ਬਣ ਸੀ ਜੇ ਆਪ ਗੱਲ ਕਰ ਮੌਕਾ ਦੇ ਆਪ ਗੱਲ ਕਰ ਹੁਣ ਬੁੱਢਾ ਜਿਹੜਾ ਆਪਣੀ ਸ਼ਾਦੀ ਦੀ ਕੋਸ਼ਿਸ਼ ਕਰਦੇ ਆ ਰਿਹਾ ਜੀ ਇਸ ਕਿਲੇ ਚ ਤਾਂ ਨਾ ਹੀ ਰੰਡਾ ਤੇ ਛੁੱਟੋ ਉਹ ਨੇੜੇ ਹੋ ਕੇ ਜਨਾਬ ਲੈ ਦਿੱਤੇ ਜਨਾਨੀਆਂ ਹੱਥ ਹੈ ਉਹ ਨਜ਼ਮ ਸ਼ੁਰੂ ਹੁੰਦੀ ਔਖੇ ਵੇਲੇ ਜੋਗੀ ਵੀ ਪਾ ਕਰਕੇ ਹੱਥ ਨਾ ਫਲਾਣੀ ਕਿ ਪਾ ਔਖੇ ਵੇਲੇ ਦੀਆਂ ਪਾ ਅਤੇ ਔਖੇ ਵੇਲੇ ਜੋਗੀ ਵੀ ਬਾਹ ਕਰਕੇ ਰੋਂਦੀ ਕਿਉਂ ਜੁੰਨੀ ਮਾਂ ਕਰਕੇ ਜ਼ਿੰਦਗੀ ਦੀ ਤੋਪ ਵੀ ਭੰਗ ਧਰਤੀ ਹੁੰਦੀ ਆ ਭਾਰੀ ਸੋਚ ਸਿਰੇ ਉੱਤੇ ਛਾਣ ਕਰਕੇ ਰੋਂਦੀ ਕਿਉਂ ਜੁੰਨੀ ਮਾਂ ਕਰਕੇ ਉਹ ਆਤੀ ਵਾ ਆਪਣੇ ਸੁੱਖਾਂ ਨਾਲ ਦੁੱਖ ਮੇਰੇ ਤੋਲਨੇ ਹੋਸ਼ਾਂ ਕੋਲੇ ਕੰਮ ਕੇ ਕਿੱਥੋਂ ਪਿਆ ਬੋਲਨੇ ਬਸ ਸੱਤਾਂ ਧੀਆਂ ਪੁੱਤਰਾਂ ਦਾ ਨਾਲਾ ਕਰਕੇ ਨਾ ਨਾਵੇ ਤਾਂ ਛੁੱਟੀਆਂ ਪਰ ਨਾਲਾ ਕਰਕੇ ਨਾ ਆਤਾ ਨਿੱਕੇ ਨਿੱਕੇ ਬੱਚੇ ਨੇ ਜੇ ਕਿੱਥੇ ਕਿੱਥੇ ਰੁੱਸੇ ਮੇਰੇ ਘਰ ਹੁਸਨ ਦੇ ਸੋਨੇ ਨਾਲ ਤੁਲਸੇ ਤੇ ਨਾ ਕੋਈ ਰਾਮੇ ਨਾ ਕੋਈ ਮਰੋਜ਼ੇ ਖਾਲੀ ਮਾਂ ਧੋਣੇ ਪਕਾਣੇ ਦੀ ਲੜੋਜ਼ੇ ਨਾ ਕੋਈ ਰਾਮੇ ਨਾ ਕੋਈ ਮਰੋਜ਼ੇ ਖਾਲੀ ਮਾਂ ਧੋਣੇ ਪਕਾਣੇ ਦੀ ਲੜੋਜ਼ੇ ਆਪਣਾ ਪਕਾਵਾਂ ਅਸੀਂ ਆਪਣਾ ਹੀ ਖਾਵਾਂ ਤੇ ਆਪੇ ਅਸੀਂ ਰੁੱਸਾਂ ਤੇ ਆਪੇ ਹੀ ਮਨਾਵਾਂ ਜ਼ਿੰਦਗੀ ਪਿਛੋਰ ਕਰਕੇ ਇੱਕ ਵਾਰੀ ਕੋੜਾ ਦੋ ਢੋਲ ਭਰ ਕੇ ਜ਼ਿੰਦਗੀ ਲਾਹੌਰ ਤੇ ਪਿਛੋਰ ਕਰਕੇ ਉਹ ਆਤੀ ਦਾ ਰਾਹ ਰਾਹ ਜੁੱਤੀ ਤੰਗ ਪਿਆ ਕਰਨੇ ਜ਼ੋਰਾ ਜ਼ੋਰੀ ਮੇਰੇ ਨਾਲ ਸੰਗ ਪਿਆ ਕਰਨੇ ਮੈਂ ਉਮਰਾਂ ਦੇ ਤੋਂ ਰਾਤ ਕੇ ਫਜ਼ਲ ਉਮਰਾਂ ਦੇ ਤੋਂ ਰਾਤ ਕੇ ਫਜ਼ਲ ਫਿਰ ਵੀ ਜਵਾਨਾਂ ਕੁੜੀਆਂ ਦੇ ਨਜ਼ਰ ਨਾ ਮੈਂ ਰੁਸਤ ਨਾ ਤੂੰ ਮਨਾ ਇਸ ਬੁੱਢੇ ਚਰਣੇ ਤੋਂ ਅੱਲਾ ਦੀ ਪਨਾ ਆਜਾ ਚਾਲੀਆਂ ਕਨਾਲਾਂ ਦਾ ਘਲਾ ਮੈਂ ਮਾਲਕਾਂ ਹਰ ਵਾਰੀ ਰਾਂਧਾ ਉੱਥੇ ਮੂਲੀਆਂ ਦੇ ਪਾਲਕਾਂ ਇੱਕੀ ਕਿਲੇ ਮਾਝੇ ਦੂਏ ਕਿਲੇ ਗਾਂ ਏ ਪਰ ਤੂੰ ਮੇਰੇ ਘਰ ਹੋਵੇ ਮਜ਼ਾ ਫਿਰਦਾ ਏ ਜ਼ਹਿਰ ਜੇ ਚੜ੍ਹੇ ਦੀ ਡੋਗੀ ਬਾੜੀ ਹੋਵੇ ਮੱਝੀਆਂ ਗਾਈਆਂ ਹੋਣ ਤੇ ਉੱਥੇ ਜ਼ਮਾਨੀ ਜ਼ਾਤ ਨਾ ਹੋਵੇ ਤੁਸੀਂ ਸਭ ਨੂੰ ਕੁਝ ਇੱਕੀ ਕਿਲੇ ਮਾਝੇ ਦੂਏ ਕਿਲੇ ਗਾਂ ਏ ਤੂੰ ਮੇਰੇ ਘਰ ਮੈਂ ਮਜ਼ਾ ਫਿਰ ਤਾਂ ਮੈਂ ਰੁਸਤ ਨਾ ਤੂੰ ਮਨਾ ਇਸ ਬੁੱਢੇ ਚੜ੍ਹਨੇ ਤੋਂ ਅੱਲਾ ਦੀ ਪਨਾ ਪਾਲਕਾਂ ਦੀ ਮੂੜੀਆਂ ਦੇ ਕੁੱਟ ਕੁੱਟ ਖਾ ਭਲਾ ਮੈਂ ਤੁਝੋ ਗਿਆ ਜਾਨ ਬਣਾ ਕੋਈ ਸਮਝੀਆਂ ਕੋਈ ਗਾਈਆਂ ਮੈਂ ਤੇ ਬਹਿ ਕੇ ਚੁੰਡੀਆਂ ਚਰਾਈਆਂ